जय श्री राम जी, जय माता दी। दोस्तों मेरी ना उस आईडी दे एकदम मैं अज जो शुरू की है तो मेरी आईडी दे कोई प्रॉब्लम आ गई एकदम ही, तो वीडियो सारी वो जी मैं गल थोड़े न की है वो सारी ही वीडियो उतो डिलीट हो गई। तो मैं रिक्वेस्ट करना प्लीज़ इस वीडियो वध तो वध ना शेयर करो। मैं जो दूसरी आई डी तो लाइव होया और इस वीडियो वध तो वध शेयर कर दो जिन्ना आप मैक्सीमम इस वीडियो शेयर कर सकते हैं। तो सारे भैन भरा जुड़ जान आपां ताकि गल अपनी स्टार्ट कर सकी। वध तो वध शेयर करो दोस्तों इन्हों। जी दोस्तों जिमें कि मैं कैप्शन पाई है मेरी दूसरी आईडी तो मैं लाइव होया सी और आईडी पता नहीं एकदम ही बंद हो गई चलती नहीं पई। मैं जिमें मैं कैप्शन पाई है पिछले कुछ दिनों तो ना एक मुद्दा चल रहा है। पिछले दिन ही बाबा मुराद शाह जी के डेरे से बाबा मुराद शाह जी का मेला सीगा जिदे विच गुरदास मान जी जिहड़े पंजाब दी धरोहर ने पंजाब दे सभ्याचार नूं जिन्हां ने दुनिया दे विच फैलाया है पंजाबी मां बोली दा प्रचार और सभ्याचार नूं जिहड़ा दुनिया भर दे विच लैके गए ओह उत्थे मेले ते उहनां दे जदों उहनां दा मतलब प्रोग्राम सीगा जदों गा रहे सीगे ते उहनां ने उत्थे इक गल कही भी साडे तीसरे गुरु गुरु रामदास जी दी जिहड़े ओह सीगे गुरु जी सीगे ओह गुरु जी भल्ला उहनां दा गोत्र भल्ला सी ते साईं लाडी शाह जी का भी जिहड़ा गोत्र आ भल्ला सी। सो उन्होंने बड़ी एक सुभाविक जी गल कही भी मतलब लोगों नूं दसण लई भी जिहड़े साईं जी का भी गोत्र भल्ला सी और अपना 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 गुरु रामदास जी का भी गोत्र भल्ला सी लेकिन सो कोल्ड कुछ जिहड़े मतलब पेड बंदे जिहड़े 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 अपने घर नूं चलाउण लई अजकल फेसबुक ते ऐ डांगा जिहा चक के वीडियो पाउंदे आ धर्म दे ठेकेदार बने फिरदे आ मतलब जिन्हां ने जिंदगी च कोई उन्हां दा मुकाम नहीं होगा कोई गली महल्ले वाले चार घर दे भी उन्हां नूं पसंद नहीं करदे होणगे लेकिन वह बने हुए धर्म दे ठेकेदार वह अपने आप नूं कहिंदे धर्म दे असीं ठेकेदार हाँ। उन्होंने बड़ी बकवासबाजी शुरू करती भी साईं जी की मतलब गुरु रामदास जी के नाल साईं जी की तुलना करती गुरदास मान जी ने। पूरी वीडियो नैट दे अवेलेबल है बिना एडिट किते कितने भी उन्होंने इदा की कोई गल नहीं की जिदे च गुरुआ का कोई अपमान क्योंकि पहली गल नौ गुरु घर दसवें गुरु साढ़े गुरु ग्रंथ साहब जी कभी भी ये कोई भी इंसान नहीं सोच सकता भी उन्होंने बराबरी करने बारे कोई सोचा जाए। पिछले बीते दिन गुरु जरा सिरसे वाला बाबा राम रहीम सीगा उन्हें नौवें गुरु गुरु गोबिंद सिंह जी की पोशाक मतलब पा के अमृत पान कराने की कोशिश की सी ते साडे सिख वीरां ने उहदा पूरा विरोध किया और विरोध बनता भी सी। सानू जिहड़े लोग सिख विरोधी दसदे आ मैं उन्हां नूं दस देना चाहुंदा असी कदी भी सिरसे वाले बाबे दे हक दे विच नहीं आए असी उहदा विरोध ही किया क्यों उन्हें कम ही विरोध वाला किया उन्हें कम ही गलत किया कानूनी हरकत साढ़े गुरु साहबान जी का कोई भी कंपेरिजन नहीं है कोई बराबरी नहीं कर सकता। सो असी उस चीज़ नूं एग्री करते हैं लेकिन गुरदास मान जी ने जिहड़ी गल कही है और जिहड़ी मतलब परमजीत सिंह अकाली वर्गे बंदे गल्लां करदे पे ने जिन्हां दा काम ही कोई नहीं मैनूं बड़ी बार देख चुका है बड़ी बार ही अननेसेसरी मुद्दिआं दे उत्ते लोकां नूं उलझांदा इह शख्स काम करदा है और बिना मतलब तो पंजाब दे लोकां दा भाईचारा खराब करन दी कोशिश करदा है। और दूजी बड़ी मंदभागी गल भी तुसीं अपना विरोध करना चाहुंदे हो तुहाडी किसे जत्थेबंदी ने तुहाडा ना हिंदू ना किसी भी जत्थेबंदियां ने या डेरे वालों भी तुहाडा विरोध नहीं किया गया तुसी जाके नकोदर बह गए SSB दफ्तर के बाहर ठीक है तुहाडा डेमोक्रेटिक राइट है तुसी जाके बैठो तुहानूं लगता कुछ गलत होया प्रशासन देखता लेकिन
ਤੁਹਾਡੇ ਕੋਲੋਂ ਕੋਈ ਹੱਕ ਨਹੀਂ ਹੈ ਤੁਸੀਂ ਸਾਈ ਲਾਡੀ ਸ਼ਾਹ ਜੀ ਬਾਰੇ ਕੋਈ ਬਕਵਾਸਬਾਜ਼ੀ ਕਰੋ। ਤੁਸੀਂ ਕਹੋ ਵੀ ਉਹ ਸੁਲਫਾ ਪੀਂਦੇ ਸੀ, ਤੁਸੀਂ ਕਹੋ ਜੀ ਉਹ ਬੀੜੀ ਪੀਂਦੇ ਸੀ, ਉਹ ਨਸ਼ੇੜੀ ਸੀ, ਉਹ ਇੱਦਾਂ ਸੀ, ਤੁਹਾਡੀ ਔਕਾਤ ਕੀ ਹੈ? ਕੀ ਹੈ ਤੁਹਾਡੇ ਪੱਲੇ? ਕੱਲ ਮੈਂ ਇੱਕ ਪੋਸਟ ਪਾਉਂਦਾ, ਮੈਂ ਆਪਣੀ ਪੋਸਟ ਵੀ ਪਾਈ ਫੇਸਬੁੱਕ ਤੇ ਦੂਸਰੀ ਆਈਡੀ ਤੋਂ, ਇਹ ਲੋਕ ਕਹਿੰਦੇ ਆ ਜੀ ਅਸੀਂ ਡੇਰੇ ਨੂੰ ਤਾਲਾ ਲਾਵਾਂਗੇ। ਉਹ ਤੁਹਾਡੀ ਔਕਾਤ ਆ ਤਾਲਾ ਲਾਉਣ ਦੀ? ਆ ਜਾਓ, ਟਾਈਮ ਬੰਨ ਕੇ ਕਹਿ ਕੇ ਆ ਜਾਓ ਵੀ ਤੁਸੀਂ ਕਿਹੜੇ ਟਾਈਮ ਤੇ ਆਉਣਾ ਹੈ, ਤੇ ਵਾਅਦਾ ਵਾ ਤੁਹਾਡੇ ਨਾਲ ਜਿਹੜੇ ਪੈਰਾਂ ਤੇ ਆਓਗੇ ਨਾ ਉਹ ਪੈਰ ਵਾਪਸ ਨਹੀਂ ਜਾਣਗੇ, ਉਹ ਪੈਰ ਤੁਹਾਡੇ ਹੱਥਾਂ 'ਚ ਹੀ ਜਾਣਗੇ। ਗੱਲ ਅਸੀਂ ਤੁਹਾਨੂੰ ਜਿਹੜੀ ਚੀਜ਼ ਸਮਝਾਉਣਾ ਚਾਹੁੰਦੇ ਆ ਉਸ ਚੀਜ਼ ਦੇ ਹਿਸਾਬ ਨਾਲ, ਪੰਜਾਬ ਸਾਡਾ ਵੈ, ਪੰਜਾਬ ਦਾ ਹਿੰਦੂ ਸਿੱਖ ਭਾਈਚਾਰਾ, ਸਾਰੇ ਭਾਈਚਾਰੇ ਬੜੇ ਤਰੀਕੇ ਨਾਲ ਰਹਿ ਰਹੇ, ਲੇਕਿਨ ਗੱਲ ਜੇ ਆ ਜਾਂਦੀ ਤੁਹਾਡੀ ਤੁਹਾਡੀ ਪੁਕਰੀਆਂ ਦੀ, ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜੋਗੀ। ਆ ਹੁਣ ਟੁੱਟਾ ਜੇ ਇੱਕ ਬੰਦਾ, ਮੈਂ ਹੁਣੇ ਵੀਡੀਓ ਦੇਖਿਆ ਜਿਹਦੇ ਕਰਕੇ ਮੈਂ ਹਾਈਪਰ ਹੋਇਆ, ਉਹਨੇ ਕੰਧ ਤੇ ਲਿਖਤਾ ਬੀੜੀ ਫੂਕ ਲਾਡੀ ਸ਼ਾਹ। ਉਹ ਤੇਰੀ ਕੀ ਔਕਾਤ ਹੋਏ? ਤੇਰੇ ਪੱਲੇ ਕੀ ਹੈ? ਪੂਰੇ ਦੁਨੀਆਂ ਦੇ ਵਿੱਚ, ਪੂਰੀ ਦੁਨੀਆਂ 'ਚ ਵੱਸਦੇ ਲੱਖਾਂ ਕਰੋੜਾਂ ਫੋਲੋਅਰ ਨੇ ਸਾਈਂ ਜੀ ਦੇ, ਲੱਖਾਂ ਕਰੋੜਾਂ ਦੇ ਉਹ ਗੁਰੂ ਨੇ, ਮੁਰਸ਼ਦ ਨੇ, ਆਦਰਸ਼ ਨੇ, ਤੁਹਾਡੀ ਕੀ ਔਕਾਤ ਆ ਤੁਸੀਂ ਸਾਈਂ ਜੀ ਬਾਰੇ ਗਲਤ ਗੱਲ ਕਰੋਗੇ? ਔਰ ਮੈਂ ਸਾਰੇ ਸਾਈਂ ਭਗਤਾਂ ਨੂੰ, ਜਿਹੜੇ ਜਿਹੜੇ ਵੀਡੀਓ ਦੋਸਤੋ ਸ਼ੇਅਰ ਕਰਨਾ ਵੀਡੀਓ ਨੂੰ, ਜਿਹੜੇ ਜਿਹੜੇ ਲੋਕ ਜਿੱਥੇ ਜਿੱਥੇ ਤੱਕ ਇਹ ਵੀਡੀਓ ਪਹੁੰਚ ਰਹੀ, ਜਿਹੜੇ ਸਾਈਂ ਨੂੰ ਦਿਲੋਂ ਪਿਆਰ ਕਰਦੇ ਆ, ਇਹਨਾਂ ਕੁੱਤਿਆਂ ਦੇ ਖਿਲਾਫ ਹਰ ਥਾਣੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਮੱਲੇ ਦੇ ਵਿੱਚ, ਹਰ ਚੌਂਕੀ ਦੇ ਵਿੱਚ, ਹਰ ਥਾਣੇ ਦੇ ਵਿੱਚ ਇਹਨਾਂ ਦੇ ਖਿਲਾਫ ਕੰਪਲੇਂਟ ਦਿਓ। ਪਰਮਜੀਤ ਸਿੰਘ ਅਕਾਲੀ ਦੇ ਉਹਦੇ ਕੁੱਤੇ ਜਿਹੜੇ ਭੌਂਕ ਰਹੇ ਨੇ, ਜਿਨ੍ਹਾਂ ਦੀ ਔਕਾਤ ਕੁੱਤਿਆਂ ਤੋਂ ਵੀ ਮਾੜੀ ਹੈ, ਇਹਨਾਂ ਦੇ ਖਿਲਾਫ ਕੰਪਲੇਂਟਾਂ ਦਿਓ। ਇਹ ਸਾਡੇ ਸਾਈਂ ਜੀ ਬਾਰੇ ਮਾੜੀਆਂ ਗੱਲਾਂ ਕਰ ਰਹੇ ਨੇ, ਮਾੜੇ ਸ਼ਬਦ ਇਸਤੇਮਾਲ ਕਰ ਰਹੇ ਨੇ, ਜਿਹੜੇ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੁਹਾਨੂੰ ਪਹਿਲੀ ਗੱਲ ਦੱਸ ਦਈਏ, ਜਿਹੜੇ ਤਾਲੇ ਤੂਲੇ ਲਾਉਣ ਦੀ ਗੱਲਾਂ ਕਰ ਰਹੇ ਹੋ, ਤੁਹਾਡੀ ਔਕਾਤ ਨਹੀਂ ਹੈ ਇੰਨੀ, ਤੁਸੀਂ ਤਾਲੇ ਬਾਰੇ ਦੀ ਗੱਲਾਂ ਕਰੋ। ਸਾਡੇ ਸਾਡੇ ਫੀਲਿੰਗਸ ਜੁੜੀਆਂ, ਸਾਡੀ ਆਸਥਾ ਜੁੜੀ ਹੈ ਡੇਰੇ ਦੇ ਨਾਲ, ਸਾਈਂ ਲਾਡੀ ਸ਼ਾਹ ਜੀ ਨਾਲ ਸਾਡੀ ਆਸਥਾ ਜੁੜੀ ਹੈ। ਅਸੀਂ ਕਿਸੇ ਧਰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਦੂਜੀ ਗੱਲ ਮੈਂ ਫਿਰ ਕਹਿੰਦਾ, ਗੁਰੂ ਸਰਵੋਤਮ ਨੇ, ਸਰਵੋੱਚ ਨੇ, ਉਹਨਾਂ ਦੀ ਬਰਾਬਰੀ ਨਹੀਂ ਕਿਸੇ ਨਾਲ ਕੀਤੀ ਜਾ ਸਕਦੀ, ਔਰ ਨਾ ਹੀ ਕਿਸੇ ਨੇ ਕੀਤੀ ਹੈ। ਕਦੀ ਤੁਸੀਂ ਕਿਸੇ ਮੁੱਦੇ ਨੂੰ ਚੱਕ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ, ਕਦੀ ਕਿਸੇ ਮੁੱਦੇ ਨੂੰ ਚੱਕ ਕੇ ਡਾਂਗ ਲੈ ਕੇ ਕਿਸੇ ਦੇ ਘਰ ਵੜ ਜਾਓ, ਤੁਹਾਡੇ ਕਿੰਨੇ ਰਾਈਟ ਦਿੱਤਾ ਹੈ? ਅਸੀਂ ਇੱਕ ਲੋਕਤਾਂਤਰਿਕ ਦੇਸ਼ ਦੇ ਰਹਿੰਦੇ ਹਾਂ, ਸਰਕਾਰਾਂ ਨੇ, ਕਾਨੂੰਨ ਹੈ, ਪੁਲਿਸ ਹੈ, ਅਦਾਲਤਾਂ ਨੇ। ਜੇ ਤੁਹਾਨੂੰ ਕੋਈ ਦਿੱਕਤ ਹੈ ਤੁਸੀਂ ਉਹਦੇ ਹਿਸਾਬ ਨਾਲ ਚੱਲੋ, ਇਹ ਆਪਣੀ ਗੁੰਡਾਗਰਦੀ ਨੂੰ ਆਪਣੇ ਅੰਦਰ ਰੱਖ ਲਓ। ਜੇ ਗੁੰਡਾਗਰਦੀ ਇੱਕ ਤਰਫਾ ਤੁਹਾਨੂੰ ਨਹੀਂ ਕਰਨੀ ਆਉਂਦੀ, ਡਾਂਗ ਸਿਰਫ ਤੁਹਾਨੂੰ ਨਹੀਂ ਚੱਕਣੀ ਆਉਂਦੀ, ਸਾਨੂੰ ਵੀ ਚੱਕਣੀ ਆਉਂਦੀ ਔਰ ਚਲਾਉਣੀ ਵੀ ਆਉਂਦੀ ਹੈ। ਮੈਂ ਸਾਰੇ ਸਾਈਂ ਭਗਤਾਂ ਨੂੰ ਦੁਬਾਰਾ ਕਹਿੰਦਾ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਔਰ ਇਹਨਾਂ ਨੂੰ ਔਕਾਤ ਦਿਖਾਓ, ਇਹਨਾਂ ਦੀ ਔਕਾਤ ਇਹਨਾਂ ਨੂੰ ਦਿਖਾਉਣੀ ਜ਼ਰੂਰੀ ਹੈ। ਔਰ ਵੱਧ ਤੋਂ ਵੱਧ ਤੁਸੀਂ ਜਾ ਕੇ ਆਪਣੇ ਆਪਣੇ ਕੰਸਰਨ ਥਾਣੇ ਦੇ ਵਿੱਚ ਕੰਪਲੇਂਟ ਪਾਓ। ਇੱਕ ਮੇਰੀ ਭੈਣ ਸੀ, ਪਰਸੋਂ ਮੈਂ ਵੀਡੀਓ ਦੇਖ ਰਿਹਾ ਸੀ, ਉਹ ਫਾਲਤੂ ਦੀ ਬਕਵਾਸਬਾਜ਼ੀ ਚੱਲ ਰਹੀ ਯਾਰ, ਤੁਹਾਡੀ ਤੁਹਾਡੇ ਪੱਲੇ ਕੁਛ ਨਹੀਂ ਹੈਗਾ, ਇੰਨੀ ਕੁ ਤੁਹਾਡੀ ਕਾਤ ਹੈ। ਘਰ ਦਾ ਰਾਸ਼ਨ ਤੁਹਾਨੂੰ ਲੋਕੀ ਬਾਹਰੋਂ ਪੈਸੇ ਭੇਜਦੇ ਆ, ਤੁਹਾਡੇ ਘਰ ਦੇ ਰਾਸ਼ਨ ਤਾਂ ਚੱਲਦਾ, ਗੱਲਾਂ ਤੁਸੀਂ ਐਵੇਂ ਮਾਰਦੇ ਹੋ, ਅਸੀਂ ਪਤਾ ਨਹੀਂ ਕੀ ਬਣ ਗਏ। ਧਰਮ ਦੇ ਠੇਕੇਦਾਰ ਤੁਸੀਂ ਲੋਕ ਨਹੀਂ ਹੈਗੇ, ਤੁਸੀਂ ਧਰਮ ਨੂੰ ਖਰਾਬ ਕਰਨ ਵਾਲੇ ਹੋ, ਤੁਸੀਂ ਕੌਮ ਦਾ ਨੁਕਸਾਨ ਕਰਨ ਵਾਲੇ ਲੋਕ ਹੋ, ਕੋਈ ਕੁਛ ਸਵਾਰ ਨਹੀਂ ਸਕਦੇ ਤੁਸੀਂ, ਇਹ ਮੈਂ ਗਰੰਟੀ ਨਾਲ ਲਿਖ ਕੇ ਦੇ ਸਕਦਾ। ਸੋ ਦੋਸਤੋ, ਮੈਂ ਫਿਰ ਇਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ, ਆਪਣੀ ਔਕਾਤ 'ਚ ਰਹਿ ਕੇ ਤੁਸੀਂ ਵਿਰੋਧ ਕਰੋ, ਸਾਨੂੰ ਕੋਈ ਦਿੱਕਤ ਨਹੀਂ, ਪ੍ਰਸ਼ਾਸਨ ਦੇਖੇਗਾ, ਸਰਕਾਰ ਦੇਖੇਗੀ, ਸਾਰੀ ਦੁਨੀਆਂ ਨੂੰ ਪਤਾ ਗੁਰਦਾਸ ਮਾਨ ਜੀ ਨੇ ਕੀ ਵਰਡਿੰਗ ਕਹੀ ਹੈ, ਫਿਰ ਵੀ ਉਹਨਾਂ ਨੇ ਮਾਫ਼ੀ ਮੰਗੀ ਹੈ ਬਾਅਦ 'ਚੋਂ ਆ ਕੇ ਵੀ, ਜੇ ਤਾਂ ਵੀ ਮੇਰੇ ਅਲਫਾਜ਼ਾਂ ਨਾਲ ਕਿਸੇ ਨੂੰ ਦੁੱਖ ਹੋਇਆ ਤਾਂ ਮੈਂ ਮਾਫ਼ੀ ਮੰਗਦਾ। ਜਦਕਿ ਉਹ ਵੀਡੀਓ ਬਿਨਾਂ ਐਡਿਟ ਕੀਤੇ ਨੈੱਟ 'ਤੇ ਪਈ ਹੈ, ਕਿਸੇ ਵੀ ਬੰਦੇ ਨੇ ਕੋਈ ਗੱਲ ਨਹੀਂ ਕਹੀ, ਕੋਈ ਕੰਪੈਰੀਜ਼ਨ ਨਹੀਂ ਕੀਤਾ, ਸਿਰਫ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੇ ਗੁਰੂ ਜੀ ਸੀ ਉਹ ਵੀ ਭੱਲਾ, ਉਹਨਾਂ ਦਾ ਵੀ ਗੋਤਰ ਜਿਹੜਾ ਭੱਲਾ ਸੀ ਅਤੇ ਲਾਡੀ ਸਾਹਿਬ ਜੀ ਦਾ ਵੀ ਗੋਤਰ ਜਿਹੜਾ ਭੱਲਾ, ਕੋਈ ਇਹਦੇ 'ਚ ਕੰਪੈਰੀਜ਼ਨ ਦੀ ਗੱਲ ਨਹੀਂ ਹੈ। ਮੈਂ ਵੀਰਵੰਸ਼ ਗੋਤਰ ਤੋਂ ਹਾਂ, ਸਾਨੀ ਮੇਰੀ ਜਾਤ ਹੈ, ਮੇਰੇ ਵਰਗੇ ਸਾਨੀ ਹੋਰ ਵੀ ਹੋਣਗੇ, ਇਹ ਕੋਈ ਗੱਲ ਨਹੀਂ ਹੈਗੀ ਕੰਪੈਰੀਜ਼ਨ ਵਾਲੀ। ਤੁਸੀਂ ਇਸ ਗੱਲ ਦਾ ਮੁੱਦਾ ਬਣਾਇਆ ਜਾ ਰਿਹਾ, ਪੰਜਾਬ ਦੇ 'ਚ ਹੋਰ ਬੜੇ ਰੌਲੇ ਨੇ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬੋਰਡਰਾਂ 'ਤੇ ਬੈਠੇ ਨੇ, ਮਹਿੰਗਾਈ ਦਾ ਮੁੱਦਾ ਵੈ, ਪਾਣੀ ਦਾ ਮੁੱਦਾ ਵੈ, ਹਰ ਚੀਜ਼, ਬਿਜਲੀ ਦਾ ਮੁੱਦਾ ਵੈ, ਉਹ ਮੁੱਦਿਆਂ ਨੂੰ ਛੱਡ ਕੇ ਇਹਨਾਂ ਨੇ ਨਵੀਂ ਪੀਂਗੀ ਸ਼ੁਰੂ ਕਰਤੀ ਹਰ ਚੀਜ਼ ਦੇ ਧਰਮ ਨੂੰ ਪਾ ਕੇ। ਸੋ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ, ਅਸੀਂ ਨਹੀਂ ਚਾਹੁੰਦੇ ਪੰਜਾਬ ਦੇ 'ਚ ਮਾਹੌਲ ਖਰਾਬ ਹੋਵੇ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਕੁੱਤਿਆਂ ਦਾ ਮੂੰਹ ਬੰਦ ਕਰਾ ਕੇ ਇਹਨਾਂ ਦੇ ਉੱਤੇ ਰੋਕ ਲਾਈ ਜਾਵੇ। ਤੁਹਾਡੀ ਕਾਰਵਾਈ ਕੋਈ ਬਣਦੀ ਹੈ, ਸਾਨੂੰ ਕੋਈ ਪਰਹੇਜ਼ ਨਹੀਂ। ਜੇ ਲੱਗਦਾ ਪ੍ਰਸ਼ਾਸਨ ਨੂੰ ਉਹਨਾਂ ਨੇ ਕੋਈ ਗਲਤੀ ਕੀਤੀ, ਪਹਿਲੀ ਗੱਲ ਉਹਨਾਂ ਦੀ ਗਲਤੀ ਨਹੀਂ ਹੈ, ਡਟ ਕੇ ਗੁਰਦਾਸ ਮਾਨ ਜੀ ਦੇ ਨਾਲ ਖੜੇ ਹਾਂ, ਕੋਈ ਹਿਝਕ ਨਹੀਂ ਇਹਦੇ 'ਚ, ਕਹਿੰਦੇ ਡਟ ਕੇ ਖੜੇ ਹਾਂ। ਜੇ ਕੋਈ ਗਲਤੀ ਕੀਤੀ ਹੁੰਦੀ, ਅਸੀਂ ਆਪ ਕਹਿੰਦੇ ਵੀ ਤੁਸੀਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਬੰਦੀ ਸਜ਼ਾ ਦਿਓ। ਜਦੋਂ ਕੋਈ ਗਲਤੀ ਨਹੀਂ ਕੀਤੀ, ਇਹਨਾਂ ਕੁੱਤਿਆਂ ਦੇ ਕਹਿਣ ਦੇ ਉੱਤੇ ਕੋਈ ਬੰਦਾ ਗਲਤ ਨਹੀਂ ਹੋ ਸਕਦਾ, ਨਾ ਹੀ ਗਲਤ ਹੋਣਾ। ਸੋ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਹਨਾਂ ਝੂਠਾਂ ਨੂੰ, ਇਹਨਾਂ ਕੁੱਤੇ ਬੰਦਿਆਂ ਨੂੰ ਇਹਨਾਂ ਦੇ ਮੂੰਹ 'ਤੇ ਲਗਾਮ ਲਗਾਈ ਜਾਵੇ। ਮਤਲਬ ਇਹ ਨਾ ਹੋਵੇ ਅਸੀਂ ਵਿਰੋਧ ਦੇ ਵਿੱਚ ਸਾਰਾ ਸਾਰਾ ਪੰਜਾਬ
ਉੱਠ ਕੇ ਨਕੋਦਰ ਪਹੁੰਚੇ, ਫਿਰ ਉਹਦੀ ਜ਼ਿੰਮੇਵਾਰੀ ਇਹਨਾਂ ਲੋਕਾਂ ਦੀ ਹੋਗੀ ਤੇ ਪ੍ਰਸ਼ਾਸਨ ਦੀ ਹੋਗੀ। ਸਾਈਂ ਜੀ ਬਾਰੇ ਅਸੀਂ ਗਲਤ ਸ਼ਬਦ ਨਾ ਬਰਦਾਸ਼ਤ ਕਰਾਂਗੇ ਤੇ ਜਵਾਬ ਅਸੀਂ ਠੋਕਵਾਂ ਦੇਵਾਂਗੇ। ਤੇ ਸਾਰੇ ਸਾਈਂ ਭਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ, ਔਰ ਜਿੱਥੇ ਜਿੱਥੇ ਤੁਸੀਂ ਹੈਗੇ ਹੋ ਪਰਮਜੀਤ ਸਿੰਘ ਗਾਲੀ, ਮੈਂ ਦੋਨਾਂ ਤਿੰਨਾਂ ਬੰਦਿਆਂ ਦੀ ਡਿਟੇਲ ਫੇਸਬੁੱਕ ਤੇ ਸ਼ੇਅਰ ਕਰੂੰਗਾ। ਔਰ ਜ਼ਿਆਦਾ ਇਹਨਾਂ ਦੇ ਖੁਰਕ ਜੇ ਮੱਚਦੀ ਪਈ ਹੈ ਨਾ, ਲੁਧਿਆਣੇ ਸ਼ਹਿਰ ਦਾ ਵਸਨੀਕ ਆ ਮੈਂ, ਲੁਧਿਆਣੇ ਸ਼ਹਿਰ ਹੀ ਰਹਿੰਦਾ, ਪਰਮਜੀਤ ਸਿੰਘ ਅਕਾਲੀ ਤੇ ਤੇਰੇ ਵਰਗੇ ਹੋਰ ਕੁੱਤੇ ਜਦੋਂ ਮਰਜ਼ੀ 9200500004 ਨੰਬਰ, ਇਹ ਮੇਰਾ ਨੰਬਰ ਹੈ, ਰੋਹਿਤ ਸੈਣੀ ਮੇਰਾ ਨਾਮ ਹੈ, ਜਦੋਂ ਮਰਜ਼ੀ ਇੱਥੇ ਆ ਕੇ ਵੋਟ ਲਗਾ ਕੇ ਦਿਖਾ ਉਹਨਾਂ ਦੇ ਅਗੇਂਸਟ, ਦਿਖਾਊਂਗਾ ਤੇਰੇ ਪੱਲੇ ਕੀ ਕਰਤੂਤ ਹੈ, ਫਿਰ ਤੈਨੂੰ ਤੇਰੀ ਤੇਰੀ ਔਕਾਤ ਦਿਖਾ ਕੇ ਭੇਜੂੰਗਾ ਤੇਰੀ ਔਕਾਤ ਕਿੰਨੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਵੀ ਗਲਤ ਇੱਦਾਂ ਦੀ ਗੱਲ ਹੋਵੇ, ਲੇਕਿਨ ਸਾਡੀ ਆਸਾ ਜੁੜੀ ਹੈ, ਸਾਡੇ ਭਾਵ ਜੁੜੇ ਨੇ, ਤੇਰੀ ਤੁਹਾਡੀ ਲੋਕਾਂ ਦੀ ਕੀ ਔਕਾਤ ਹੈ ਤੁਸੀਂ ਗੱਲ ਗਲਤ ਕਰੋਗੇ। ਤੁਸੀਂ ਜੇ ਤੁਹਾਨੂੰ ਕੋਈ ਗੱਲ ਗਲਤ ਲੱਗੀ ਹੈ ਤੁਸੀਂ ਪ੍ਰਸ਼ਾਸਨ ਅੱਗੇ ਆਪਣੀ ਮੰਗ ਰੱਖੋ, ਪ੍ਰਸ਼ਾਸਨ ਸਮਝਦਾ ਜੇ ਉਹਨਾਂ ਨੇ ਗਲਤੀ ਕੀਤੀ ਹੈ, ਅਸੀਂ ਨਹੀਂ ਗਲਤ ਬੰਦੇ ਦੇ ਸਾਥ ਦਿੰਦੇ। ਲੇਕਿਨ ਜਦੋਂ ਗਲਤੀ ਕੀਤੀ ਨਹੀਂ ਤੁਸੀਂ ਜਾਣ ਬੁੱਝ ਕੇ ਗਲਤ ਬਣਾਉਣ ਦੀ ਗੱਲ ਕਰਦੇ ਹੋ। ਜਦੋਂ ਪਹਿਲੇ ਪੰਜਾਬੀ ਮਾਂ ਬੋਲੀ ਦਾ ਰੌਲਾ ਪਾਇਆ ਸੀ ਤਾਂ ਵੀ ਤੁਸੀਂ ਗੁਰਦਾਸ ਮਾਨ ਜੀ ਦੇ ਐਂਟੀ ਚੱਲੇ ਸੀ, ਉਦੋਂ ਵੀ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਪੰਜਾਬੀ ਮਾਂ ਬੋਲੀ ਹੈ ਤੇ ਹਿੰਦੀ ਮਾਸੀ ਹੈ, ਤੁਹਾਡੇ ਪਤਾ ਨਹੀਂ ਕੀ ਮਿਰਚਾਂ ਲੜਦੀਆਂ ਬੈਠੇ ਬੈਠੇ ਯਾਰ ਵਿਹਲਿਆਂ ਦੇ। ਪੰਜਾਬ ਦੇ 1984 ਤੋਂ 1992 ਤੱਕ ਸੰਤਾਪ ਝੇਲਿਆ ਪੰਜਾਬ ਨੇ, ਤੁਹਾਡੇ ਬੱਚੇ ਤਾਂ ਫਿਰ ਤੁਸੀਂ ਲੁਕਾ ਕੇ ਬਾਹਰ ਬੂਹਰ ਘੱਲ ਦਿੰਦੇ ਹੋ, ਇੱਥੇ ਲੋਕਾਂ ਦੇ ਮਾਂ ਪੁੱਤ ਮਰੇ ਨੇ, ਜਨਾਨੀਆਂ ਦੇ ਸੁਹਾਗ ਉਜੜੇ ਨੇ, ਭੈਣਾਂ ਦੇ ਭਰਾ ਮਰੇ ਨੇ, ਤੁਹਾਡਾ ਕੌਣ ਮਰਦਾ ਹੈ? ਤੁਹਾਡਾ ਤਾਂ ਨਾ ਕੋਈ ਮਰਦਾ ਨਾ ਕੋਈ ਜਿੰਦਾ, ਤੁਸੀਂ ਤਾਂ ਫਿਰ ਖੁੰਝਿਆਂ 'ਚ ਵੜ ਜਾਣਾ ਆਪਣੀ ਜਾਨ ਬਚਾਉਣ ਨੂੰ। ਸੋ ਮੈਂ ਤੁਹਾਨੂੰ ਇੱਕ ਵਾਰੀ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਵੀ ਆਪਣੀ ਹਰਕਤਾਂ ਤੋਂ ਬਾਹਰ ਆ ਜਾਓ, ਨਹੀਂ ਤਾਂ ਫਿਰ ਇਹਦਾ ਅੰਜਾਮ ਮਾੜਾ ਵੈ। ਤੁਸੀਂ ਹਰ ਗੱਲ 'ਤੇ ਧਰਮ ਨੂੰ ਇਨਵੋਲਵ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਹੋ, ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਇਹ ਬੜਾ ਘਾਤਕ ਹੈ ਪੰਜਾਬ ਲਈ। ਔਰ ਤੁਹਾਡੇ ਵਰਗੇ ਫੁਕਰਿਆਂ ਦਾ ਕੁਝ ਜਾਣਾ ਨਹੀਂ, ਤੁਹਾਡੇ ਵਰਗੀ ਜੂਠਾਂ ਦਾ ਕੁਝ ਜਾਣਾ ਨਹੀਂ, ਆਪਣੀ ਔਕਾਤ 'ਚ ਰਹਿ ਕੇ ਆਪਣੇ ਨਾਲ ਗੱਲ ਕਰੋ। ਤੁਹਾਡੇ ਕੋਈ ਰੋਸ਼ ਹੈ ਲੋਕਤਾਂਤਰਿਕ ਦਿੱਤੇ ਨਾਲ, ਲੋਕਤਾਂਤਰਿਕ ਤਰੀਕੇ ਨਾਲ ਰੋਸ਼ ਜ਼ਾਹਿਰ ਕਰੋ, ਅਸੀਂ ਤੁਹਾਡੇ ਅਸੀਂ ਨਾਲ ਹਾਂ। ਮੈਂ ਅੱਗੇ ਵੀ ਕਿਹਾ ਸਿਰਸੇ ਵਾਲੇ ਬਾਬੇ ਨੇ ਜਦੋਂ ਨੌਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਪਾਈ ਸੀ, ਅਸੀਂ ਬੇਵਕੂਫ ਨਹੀਂ ਹਾਂ, ਸਾਡੇ ਗੁਰੂ ਨੇ, ਅਸੀਂ ਉਹਦਾ ਡਟ ਕੇ ਵਿਰੋਧ ਕੀਤਾ ਸੀ ਔਰ ਵਿਰੋਧ ਕਰਦੇ ਰਵਾਂਗੇ। ਜਿਹੜਾ ਵੀ ਗੁਰੂਆਂ ਦੇ ਖਿਲਾਫ ਚੱਲੇਗਾ ਅਸੀਂ ਉਹਦਾ ਵਿਰੋਧ ਕਰਾਂਗੇ, ਲੇਕਿਨ ਅਨਸੈਸਰੀ ਤੁਸੀਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰੋ ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਆਪਣੀ ਜ਼ੁਬਾਨ ਸੰਭਾਲ ਕੇ, ਸਾਈਂ ਜੀ ਦੇ ਖਿਲਾਫ ਇੱਕ ਸ਼ਬਦ ਨਹੀਂ ਸੁਣਿਆ ਜਾਏਗਾ, ਜਿਹੜਾ ਸ਼ਬਦ ਬੋਲੇਗਾ ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ। ਜੈ ਸਾਈਂ ਦੀ, ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਭੋਲੇਨਾਥ।